ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਸਮੇਂ ਜਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਚੌਰ ਸਾਹਿਬ ਦੀ ਵਰਤੋਂ ਅਤੇ ਚੰਦੋਆ ਸਾਹਿਬ ਆਦਿਕ ਜਿਹੜਾ ਸਮਾਨ ਹੈ ਉਹ ਕਿਉਂ ਵਰਤਿਆ ਜਾਂਦਾ ਹੈ? ਕਿਉਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਅਸੀਂ ਸਿਰ ਢੱਕੇ ਬਿਨਾਂ ਨਹੀਂ ਜਾ ਸਕਦੇ? ਕਿਉਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਹਜ਼ੂਰੀ ਦੇ ਵਿੱਚ ਜੋੜੇ ਉਤਾਰ ਕੇ ਅਤੇ ਹੱਥ ਮੂੰਹ ਧੋ ਕੇ ਜਾਣਾ ਪੈਂਦਾ ਹੈ? ਕਿਉਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਸ਼ਸਤਰ ਰੱਖੇ ਜਾਂਦੇ ਹਨ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਇਹਨਾਂ ਹੀ ਗੱਲਾਂ ਦੇ ਜਵਾਬ ਦੇਣ ਜਾ ਰਹੇ ਹਾਂ। ਪੁਰਾਤਨ ਸਮਿਆਂ ਦੇ ਵਿੱਚ ਜਦੋਂ ਰਾਜੇ ਮਹਾਰਾਜੇ ਰਾਜ ਕਰਦੇ ਹੁੰਦੇ ਸਨ ਤਾਂ ਕੇਵਲ ਚੰਦੋਆ ਲਾ ਕੇ ਇੱਕ ਰਾਜਾ ਮਹਾਰਾਜਾ ਇੱਕ ਸ਼ਾਸਕ ਹੀ ਬੈਠ ਸਕਦਾ ਸੀ ਅਤੇ ਉਸ ਦੇ ਸਤਿਕਾਰ ਵਜੋਂ ਉਸ ਦੇ ਸਿਰ 'ਤੇ ਚੌਰ ਝੁਲਾਇਆ ਜਾਂਦਾ ਸੀ ਅਤੇ ਜਦੋਂ ਉਹ ਕਿਤੇ ਜਾਂਦਾ ਸੀ ਤਾਂ ਉਸ ਦੇ ਸਿਰ 'ਤੇ ਛਤਰ ਅਤੇ ਜਾਂ ਫਿਰ ਉਸ ਦੇ ਲਈ ਪਾਲਕੀ ਤਿਆਰ ਕੀਤੀ ਜਾਂਦੀ ਸੀ। ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਈ ਇਹ ਸਮਾਨ ਇਸ ਕਰਕੇ ਵਰਤਿਆ ਜਾਂਦਾ ਹੈ ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਇਹਨਾਂ ਰਾਜਿਆਂ ਮਹਾਰਾਜਿਆਂ ਤੋਂ ਕਿਤੇ ਉੱਪਰ ਹਨ। ਇਸ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਈ ਚਵਰ ਸਾਹਿਬ, ਰੁਮਾਲਾ ਸਾਹਿਬ, ਛਤਰ ਅਤੇ ਚੰਦੋਆ ਸਾਹਿਬ ਇਹ ਚੀਜ਼ਾਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ। ਹੁਣ ਗੱਲ ਕਰਦੇ ਹਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਸ਼ਸਤਰ ਕਿਉਂ ਸਜਾਏ ਜਾਂਦੇ ਹਨ? ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖ ਧਰਮ ਦੇ ਵਿੱਚ ਮੀਰੀ ਅਤੇ ਪੀਰੀ ਦੇ ਸਿਧਾਂਤ ਨੂੰ ਇਕੱਠਿਆਂ ਕਰ ਦਿੱਤਾ ਸੀ। ਸੋ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹ ਪੀਰੀ ਦਾ ਪ੍ਰਤੀਕ ਨੇ ਭਾਵ ਭਗਤੀ ਦਾ, ਅਤੇ ਜਿਹੜੇ ਅੱਗੇ ਸ਼ਸਤਰ ਪਏ ਹੁੰਦੇ ਹਨ ਉਹ ਮੀਰੀ ਦਾ ਪ੍ਰਤੀਕ ਨੇ ਭਾਵ ਸ਼ਕਤੀ ਦਾ। ਸੋ ਇਹ ਪ੍ਰਤੀਕ ਹੈ ਕਿ ਸਿੱਖ ਧਰਮ ਦੇ ਵਿੱਚ ਮੀਰੀ ਅਤੇ ਪੀਰੀ ਅਤੇ ਸ਼ਕਤੀ ਅਤੇ ਭਗਤੀ ਦਾ ਸੁਮੇਲ ਹੈ। ਇਸ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਜਿਹੜੇ ਉਹ ਸ਼ਸਤਰ ਨੇ ਉਹ ਸਜਾਏ ਜਾਂਦੇ ਹਨ। ਪੁਰਾਣੇ ਸਮਿਆਂ ਦੇ ਵਿੱਚ ਜੇਕਰ ਕੋਈ ਵੀ ਵਿਅਕਤੀ ਕਿਸੇ ਰਾਜੇ ਦੇ ਕੋਲ ਫਰਿਆਦੀ ਹੋ ਕੇ ਜਾਂਦਾ ਸੀ ਉਹ ਜਾਣ ਲੱਗਿਆਂ ਆਪਣਾ ਸਿਰ ਢੱਕ ਲੈਂਦਾ ਸੀ ਕਿਉਂਕਿ ਉਸ ਸਮੇਂ ਇਹ ਜਿਹੜਾ ਹੈ ਇਹ ਇੱਕ ਰਿਸਪੈਕਟ ਦਾ ਜਾਂ ਆਦਰ ਦਾ ਤਰੀਕਾ ਮੰਨਿਆ ਜਾਂਦਾ ਸੀ। ਅਤੇ ਇਸ ਕਰਕੇ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਿਰ ਢੱਕ ਕੇ ਜਾਂਦੇ ਹਾਂ। ਅਤੇ ਪੁਰਾਤਨ ਸੱਭਿਆਚਾਰ ਦੇ ਅਨੁਸਾਰ ਜਦੋਂ ਕਿਸੇ ਵੱਡੇ ਦੀ ਰਿਸਪੈਕਟ ਕਰਨੀ ਹੋਵੇ ਤਾਂ ਉਸਦੇ ਅੱਗੇ ਸਿਰ ਢੱਕ ਲਿਆ ਜਾਂਦਾ ਹੈ। ਇਸ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਅਸੀਂ ਸਿਰ ਢੱਕ ਕੇ ਜਾਂਦੇ ਹਾਂ ਅਤੇ ਹੱਥ ਜੋੜੇ ਵੀ ਇਸ ਕਰਕੇ ਉਤਾਰੇ ਜਾਂਦੇ ਹਨ ਕਿ ਜਦੋਂ ਪੁਰਾਤਨ ਸਮਿਆਂ ਦੇ ਵਿੱਚ ਰਾਜਿਆਂ ਮਹਾਰਾਜਿਆਂ ਦੇ ਦਰਬਾਰ ਵਿੱਚ ਲੋਕ ਜਾਂਦੇ ਸਨ ਉਹ ਆਪਣੀਆਂ ਜੁੱਤੀਆਂ ਦਰਬਾਰ ਦੇ ਬਾਹਰ ਹੀ ਉਤਾਰ ਕੇ ਚਲੇ ਜਾਂਦੇ ਸਨ। ਇਸ ਕਰਕੇ ਜੋੜੇ ਜਿਹੜੇ ਹਨ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਤਿਕਾਰ ਲਈ ਜਿਹੜੇ ਹਨ ਉਹ ਬਾਹਰ ਉਤਾਰ ਕੇ ਫਿਰ ਅੰਦਰ ਜਾਈਦਾ ਹੈ ਅਤੇ ਹੱਥ ਮੂੰਹ ਅਤੇ ਪੈਰ ਇਸ ਕਰਕੇ ਧੋ ਲਏ ਜਾਂਦੇ ਹਨ ਤਾਂ ਜੋ ਜਿਹੜਾ ਪੈਰਾਂ ਨਾਲ ਮਿੱਟੀ ਘੱਟਾ ਜਿਹੜਾ ਲੱਗਾ ਹੈ ਉਹ ਅੰਦਰ ਨਾ ਚੱਲਿਆ ਜਾਵੇ ਅਤੇ ਅਸੀਂ ਸਵੱਛ ਹੋ ਕੇ ਅੰਦਰ ਜਾਈਏ। ਪੁਰਾਤਨ ਸਮਿਆਂ ਦੇ ਵਿੱਚ ਰਾਜਿਆਂ ਮਹਾਰਾਜਿਆਂ ਦੇ ਇਹ ਜਿਹੜੇ ਨਿਯਮ ਸਨ। ਜਦੋਂ ਅੰਗਰੇਜ਼ਾਂ ਦਾ ਸਮਾਂ ਆਇਆ ਅੰਗਰੇਜ਼ਾਂ ਦੇ ਸੱਭਿਆਚਾਰ ਦੇ ਅਨੁਸਾਰ ਜਦੋਂ ਕਿਸੇ ਦੀ ਰਿਸਪੈਕਟ ਕੀਤੀ ਜਾਂਦੀ ਸੀ ਤਾਂ ਉਦੋਂ ਉਹ ਆਪਣੀ ਟੋਪੀ ਉਤਾਰ ਲੈਂਦੇ ਸਨ ਅਤੇ ਉਸ ਸਮੇਂ ਉੱਧਰ ਅੰਗਰੇਜ਼ਾਂ ਦੇ ਇਲਾਕਿਆਂ ਦੇ ਵਿੱਚ ਠੰਡ ਪੈਣ ਕਰਕੇ ਉਹ ਹਮੇਸ਼ਾ ਬੂਟ ਪਾ ਕੇ ਰੱਖਦੇ ਸਨ, ਇਸ ਕਰਕੇ ਉਹ ਬੂਟ ਨਹੀਂ ਸਨ ਉਤਾਰ ਸਕਦੇ। ਸੋ ਸਰਕਾਰੀ ਦਫ਼ਤਰਾਂ ਦੇ ਵਿੱਚ ਅੰਗਰੇਜ਼ਾਂ ਨੇ ਇਹ ਰੂਲ ਚੇਂਜ ਕਰ ਦਿੱਤੇ ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉੱਤੇ ਕਿਉਂਕਿ ਉਹ ਸਰਬ ਕਲਾ ਸਮਰੱਥ ਨੇ
ਤੇ ਅੰਗਰੇਜ਼ਾਂ ਤੋਂ ਕਿਤੇ ਉੱਚੇ ਨੇ ਉਹਨਾਂ ਉੱਤੇ ਇਹ ਰੂਲ ਲਾਗੂ ਬਿਲਕੁਲ ਨਹੀਂ ਹੁੰਦੇ। ਇਸ ਕਰਕੇ ਅੱਜ ਵੀ ਉਹ ਮਰਿਆਦਾ ਜਿਹੜੀ ਹੈ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਕਾਇਮ ਹੈ ਅਤੇ ਕਈ ਮੂਰਖ ਲੋਕ ਇਸ ਉੱਤੇ ਸਵਾਲ ਜਵਾਬ ਕਰਦੇ ਹਨ। ਉਹਨਾਂ ਨੂੰ ਇਹ ਪਤਾ ਕਰ ਲੈਣਾ ਚਾਹੀਦਾ ਹੈ ਕਿ ਅਸਲ ਗੱਲ ਇਸ ਦੇ ਪਿੱਛੇ ਕੀ ਹੈ। ਅਸਲ ਗੱਲ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਤਿਕਾਰ। ਇਸ ਨੂੰ ਪਖੰਡਵਾਦ ਜਾਂ ਵਹਿਮਾਂ ਭਰਮਾਂ ਦੇ ਨਾਲ ਜੋੜਨ ਵਾਲੇ ਮੂਰਖ ਹਨ। ਉਹ ਗੁਰੂ ਸਾਹਿਬਾਨ ਦੀ ਚਲਾਈ ਹੋਈ ਰਹਿਤ ਮਰਿਆਦਾ ਨੂੰ ਬਿਲਕੁਲ ਵੀ ਨਹੀਂ ਸਮਝਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।